ਹੈਲੋ ਜੀ, ਸਤਿ ਸ਼੍ਰੀ ਅਕਾਲ। ਤਾਂ ਮੇਰੇ ਵਲੌਗ ਤੇ ਤੁਹਾਡਾ ਸਵਾਗਤ ਹੈ ਔਰ ਤੁਹਾਡਾ ਟਾਈਮ ਵੇਸਟ ਕਰਨ ਵਾਸਤੇ ਮੇਰਾ ਸਵਾਗਤ ਹੈ। ਵੈਸੇ ਮੈਂ ਕੀ ਬੋਲਿਆ ਮੈਨੂੰ ਇਹ ਸਮਝ ਨਹੀਂ ਆਇਆ, ਲੇਕਿਨ ਚਲੋ ਅੱਗੇ ਵਧਨੇ ਆ। ਅੱਜ ਦਾ ਦਿਨ ਜਾ ਹੀ ਰਿਹਾ ਸੀ ਕਿ ਸਾਡੇ ਪੜੋਸੀ ਘਰੋਂ ਮਿੱਠਾ ਆ ਗਿਆ। ਉਹ ਮਿੱਠਾ ਖਾਂਦੇ ਪੀਂਦੇ ਮੌਜ ਕਰਦੇ, ਸਾਨੂੰ ਮਜ਼ਾ ਆਇਆ। ਸਾਡੇ ਪੜੋਸੀ ਮੇਰਾ ਵਲੌਗ ਦੇਖਦੇ ਨੇ ਤੇ ਉਹਨਾਂ ਨੂੰ ਬੜਾ ਬੜਾ ਸ਼ੁਕਰੀਆ। ਉਹਦੇ ਬਾਅਦ ਫਿਰ ਮੈਂ ਬੋਰ ਹੋ ਰਿਹਾ ਸੀ ਤੇ ਫਿਰ ਅਚਾਨਕ ਸੇ ਮੇਰੇ ਜੁੱਤੇ ਆ ਗਏ ਜੋ ਮੈंने ਮੰਗਾਏ ਸੀ। ਉਹਨੂੰ ਪਾਉਂਦੇ ਚਲਦੇ ਫਿਰਦੇ ਚੈੱਕ ਕਰਦੇ ਮੈਨੂੰ ਬਹੁਤ ਮਜ਼ਾ ਆਇਆ। ਉਹਦੇ ਬਾਅਦ ਟਾਈਮ ਵੇਸਟ ਕਰਦੇ ਕਰਦੇ ਮੈਂ ਦੁਕਾਨ ਚਲੇ ਗਿਆ। ਦੁਕਾਨ ਤੇ ਕੁੱਤਿਆਂ ਨਾਲ ਖੇਲ ਖੇਲ ਕੇ ਵਾਪਿਸ ਗੁਰਦੁਆਰੇ ਆਇਆ। ਗੁਰਦੁਆਰੇ ਤੇ ਅੱਜ ਲੰਗਰ ਵੰਗਰ ਸੀ ਤੇ ਖਾਂਦੇ ਪੀਂਦੇ ਉਹਦੇ ਫਿਰ ਕॉफ़ी ਪੀਣ ਚਲੇ ਗਏ। ਦਿਨ ਏਦਾਂ ਹੀ ਖਤਮ। ਮੇਰਾ ਵਲੌਗ ਪਸੰਦ ਆਏ ਤੇ